ਜਿਹੜਾ ਸਵਾਲ ਜਿਹੜਾ ਪੁੱਛਿਆ ਜਾਂਦਾ ਹੈ ਕਿਹਨੂੰ ਕਸਰਤ ਕਰਨੀ ਚਾਹੀਦੀ ਹੈ, ਕਿਹਨੂੰ ਐਕਸਰਸਾਈਜ਼ ਕਰਨ ਦੀ ਲੋੜ ਹੈ। ਮੈਂ ਤਾਂ ਠੀਕ ਹਾਂ, ਮਨ ਤਾਂ ਕਰਨ ਦੀ ਲੋੜ ਨਹੀਂ ਹੈਗੀ, ਪਰ ਅਸਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਸਾਡੇ ਛੋਟੇ ਬੱਚਿਆਂ ਤੋਂ ਲੈ ਕੇ ਸਾਡੇ ਬਜ਼ੁਰਗਾਂ ਤੱਕ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਕਿਉਂ ਕਰਨੀ ਚਾਹੀਦੀ ਹੈ? ਕਿਉਂਕਿ ਜੇ ਅਸੀਂ ਛੋਟੀ ਉਮਰ 'ਚ ਉਹਨਾਂ ਨੂੰ ਅੱਛੀਆਂ ਆਦਤਾਂ ਪਵਾਵਾਂਗੇ, ਜਦੋਂ ਉਹ ਵੱਡੇ ਹੋਣਗੇ ਫਿਰ ਉਹਨਾਂ ਦੀ ਜ਼ਿੰਦਗੀ ਦੇ ਹਰ ਰੋਜ਼ ਦੇ ਐਕਟੀਵਿਟੀਜ਼ ਦੇ ਨਾਲ ਐਕਸਰਸਾਈਜ਼ ਕੀਤੀ ਜਾਏਗੀ। ਅਤੇ ਜਿਹੜੇ ਹੁਣ ਬੱਚੇ ਬਾਹਰਲੇ ਮੁਲਕਾਂ 'ਚ ਜੰਮੇ ਪਲੇ ਨੇ, ਨਸ਼ਿਆਂ ਦੀ ਵੀ ਮੁਸੀਬਤਾਂ ਹੋ ਜਾਂਦੀਆਂ ਨੇ, ਉਹ ਜੇ ਪੁੱਠੇ ਪਾਸੇ ਲੱਗ ਜਾਣ ਫਿਰ ਨਸ਼ਿਆਂ ਦੇ ਨਾਲ ਵੀ ਲੱਗ ਸਕਦੇ ਨੇ। ਪਰ ਜੇ ਤੁਸੀਂ ਉਹਨਾਂ ਨੂੰ ਛੋਟੀ ਉਮਰ ਤੋਂ ਸਿਖਾਓ ਕਿ ਐਕਸਰਸਾਈਜ਼ ਕਰੋ, ਆਪਣੀ ਸਿਹਤ ਦਾ ਖਿਆਲ ਰੱਖੋ, ਫਿਰ ਉਹ ਪੁੱਠੇ ਪਾਸੇ ਘੱਟ ਲੱਗਦੇ ਨੇ। ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ ਉਹਨਾਂ ਲਈ ਵੀ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹਨਾਂ ਦੇ ਬੱਚੇ ਪੈਦਾ ਹੁੰਦੇ ਨੇ, ਅਤੇ ਬੱਚੇ ਪੈਦਾ ਕਰਨ ਨੂੰ ਸਾਡੇ ਸਰੀਰ ਨੂੰ ਤਾਕਤ ਚਾਹੀਦੀ ਹੈ, ਕਿਉਂਕਿ ਉਹ ਸੌਖਾ ਨਹੀਂ ਗਿਣਿਆ ਜਾਂਦਾ। ਦੇਖਣ ਨੂੰ ਤਾਂ ਬੰਦਾ ਕਹਿੰਦਾ ਕਿ ਵਾਹ ਬੜੀ ਚੰਗੀ ਚੀਜ਼ ਹੈ ਜਿਹੜੇ ਅਸੀਂ ਬੱਚੇ ਪੈਦਾ ਕਰ ਸਕਦੇ ਹਾਂ, ਪਰ ਸਾਡੇ ਸਰੀਰ 'ਤੇ ਕਾਫੀ ਸਾਰਾ ਬੋਝ ਪੈਂਦਾ ਹੈ। ਸੋ ਮੇਰੀਆਂ ਭੈਣਾਂ ਲਈ, ਮੇਰੀਆਂ ਮਾਸੀਆਂ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਐਕਸਰਸਾਈਜ਼ ਕਰੀਏ। ਅਤੇ ਜਿਹੜੀ ਸੱਚੀ ਗੱਲ ਹੈਗੀ ਹੈ, ਹੁਣ ਇਹਨਾਂ ਸਟੱਡੀਜ਼ ਵੀ ਇੱਥੇ ਕੀਤੀਆਂ ਨੇ ਕਿ ਜਿਹੜੀਆਂ ਸਾਡੀਆਂ ਔਰਤਾਂ ਹੈਗੀਆਂ ਨੇ ਉਹ ਸਿਰਫ ਐਕਸਰਸਾਈਜ਼ ਕਰਦੀਆਂ ਨੇ ਜਦੋਂ ਉਹਨਾਂ ਨੇ ਵਿਆਹ ਕਰਨਾ ਹੋਵੇ। ਜਦੋਂ ਵਿਆਹ ਹੋ ਜਾਂਦਾ ਐਕਸਰਸਾਈਜ਼ ਵੀ ਖਤਮ ਹੋ ਜਾਂਦੀ ਹੈ, ਅਤੇ ਸਾਨੂੰ ਕੰਟੀਨਿਊ ਕਰਨੀ ਚਾਹੀਦੀ ਹੈ ਐਕਸਰਸਾਈਜ਼। ਵਿਆਹ ਤੋਂ ਪਹਿਲਾਂ, ਵਿਆਹ ਕਰਕੇ ਅਤੇ ਉਸ ਤੋਂ ਬਾਅਦ ਵੀ ਕਰਨੀ ਚਾਹੀਦੀ ਹੈ ਸਾਨੂੰ। ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਵੀ ਐਕਸਰਸਾਈਜ਼ ਕਰਨੀ ਜ਼ਰੂਰੀ ਹੈ, ਕਿਉਂਕਿ ਕਈ ਦਫਾ ਉਹਨਾਂ ਦਾ ਕੰਮ ਹੁੰਦਾ, ਕਾਫੀ ਉਹਨਾਂ ਦੀ ਤਾਕਤ ਲੱਗਦੀ ਹੈ ਕੰਮ ਕਰਨ ਨੂੰ, ਸੋ ਉਹਨਾਂ ਲਈ ਵੀ ਜ਼ਰੂਰੀ ਹੈ। ਅਤੇ ਅਖੀਰ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਲਈ ਵੀ ਬਹੁਤ ਜ਼ਰੂਰੀ ਹੈ ਐਕਸਰਸਾਈਜ਼ ਕਰਨੀ। ਹੁਣ ਕਈ ਦਫਾ ਕੋਈ ਨਾ ਕੋਈ ਮੇਰੇ ਪਾਸ ਆ ਜਾਂਦਾ ਹੈ, ਉਹਨਾਂ ਦੀ ਉਮਰ 40-50 ਸਾਲਾਂ ਦੀ ਉਮਰ ਹੁੰਦੀ ਹੈ, ਅਤੇ ਮੈਂ ਉਹਨਾਂ ਨੂੰ ਪੁੱਛਦੀ ਹਾਂ ਤੁਸੀਂ ਦੱਸੋ ਕਿਉਂ ਨਹੀਂ ਤੁਸੀਂ ਐਕਸਰਸਾਈਜ਼ ਕਰਦੇ? ਉਹ ਫਿਰ ਮੇਰੇ ਵੱਲ ਦੇਖ ਕੇ ਮੈਨੂੰ ਕਹਿੰਦੇ ਨੇ ਕਿ ਲੈ ਮੇਰੀ ਤਾਂ ਉਮਰ ਹੋ ਗਈ ਹੈ, ਮੈਂ ਕੀ ਹੁਣ ਐਕਸਰਸਾਈਜ਼ ਕਰਨੀ ਹੈ। ਸੋ ਇਹ ਵੀ ਸਾਡੀ ਜਿਹੜੀ ਸੋਚਣੀ ਹੈਗੀ ਹੈ ਸਾਨੂੰ ਬਦਲਣੀ ਚਾਹੀਦੀ ਹੈ। ਦੇਖੋ ਜੀ, ਜੇ 102 ਸਾਲਾਂ ਦਾ ਬੰਦਾ ਸਾਡਾ ਹੀ ਬੰਦਾ ਹੈਗਾ, ਉਹਨਾਂ ਦਾ ਮੈਨੂੰ ਨਾਮ ਲੈਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਉਹ ਕੌਣ ਨੇ। ਜੇ ਉਹ ਮੈਰਾਥਨ ਦੌੜ ਸਕਦੇ ਨੇ ਫਿਰ ਤੁਹਾਡੇ ਅਤੇ ਮੇਰੇ ਬਹਾਨੇ ਕੀ ਨੇ? ਅਸੀਂ ਬਹਾਨੇ ਨਹੀਂ ਬਣਾ ਸਕਦੇ ਐਕਸਰਸਾਈਜ਼ ਨਾ ਕਰਨ ਦੇ। ਸੋ ਇਹ ਜਿਹੜਾ ਅਸੀਂ ਸੋਚਦੇ ਹਾਂ ਨਾ ਕਿ ਜਦੋਂ ਅਸੀਂ 40, 50, 60 ਸਾਲਾਂ ਦੀ ਉਮਰ ਦੇ ਹੋ ਜਾਂਦੇ ਹਾਂ ਕਿ ਅਸੀਂ ਬੁੱਢੇ ਹੋ ਗਏ ਹਾਂ, ਸਾਨੂੰ ਐਕਸਰਸਾਈਜ਼ ਕਰਨ ਦੀ ਲੋੜ ਨਹੀਂ ਹੈਗੀ, ਇਹ ਗਲਤ ਸੋਚਣੀ ਹੈ। ਜਦੋਂ ਸਾਡੀ ਉਮਰ ਵੱਧ ਜਾਂਦੀ ਹੈ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਤੁਰਦੇ ਫਿਰਦੇ ਰਹੀਏ, ਕਿ ਸਾਡਾ ਕਿਸੇ ਹੋਰ 'ਤੇ ਬੋਝ ਨਾ ਪਵੇ, ਕਿ ਉਹਨਾਂ 'ਤੇ ਨਾ ਸਾਨੂੰ ਜ਼ਿਆਦਾ ਭਰੋਸਾ ਕਰਨਾ ਪਵੇ ਕਿ ਉਹ ਸਾਡਾ ਖਿਆਲ ਰੱਖਣ। ਜੇ ਸਾਰਾ ਸੁਣ ਕੇ ਤੁਸੀਂ ਸੋਚਦੇ ਹੋ ਕਿ ਹਾਂ ਮੈਨੂੰ ਗੱਲ ਤਾਂ ਜਿਹੜੀ ਹੈਗੀ ਹੈ ਕਿ ਮੈਂ ਐਕਸਰਸਾਈਜ਼ ਨਹੀਂ ਕਰਦਾ ਜਾਂ ਕਰਦੀ ਅਤੇ ਮੈਨੂੰ ਕਰਨੀ ਚਾਹੀਦੀ ਹੈ, ਪਰ ਮੈਂ ਕਿੱਥੋਂ ਸ਼ੁਰੂ ਕਰਾਂ, ਮੈਂ ਕੀ ਕਰਾਂ? ਸੋ ਬੇਸਿਕਲੀ ਤੁਸੀਂ ਇੱਥੋਂ ਸ਼ੁਰੂ ਕਰ ਸਕਦੇ ਹੋ। ਅਸੀਂ ਐਕਸਰਸਾਈਜ਼ ਵੀਡੀਓਜ਼ ਬਣਾਵਾਂਗੇ ਜਿਹੜੇ 5, 10 ਜਾਂ 15 ਮਿੰਟ ਤੋਂ ਘੱਟ ਹੋਣਗੇ। ਤੁਸੀਂ ਹੌਲੀ ਦੇਖ ਕੇ ਐਕਸਰਸਾਈਜ਼ ਵੀਡੀਓਜ਼ ਕਰਨੇ ਸ਼ੁਰੂ ਕਰੋ, ਅਤੇ ਫਿਰ ਥੋੜ੍ਹਾ ਕਰਕੇ ਵਧਾਉਂਦੇ ਜਾਣ ਦੀ ਕੋਸ਼ਿਸ਼ ਕਰੋ।